Hi, good morning everyone. How are you guys doing? First of all, happy Diwali to all of you because ਅੱਜ ਦੀਵਾਲੀ ਦਾ ਦਿਨ ਹੈ ਐਂਡ ਤੁਹਾਨੂੰ ਸਾਰਿਆਂ ਨੂੰ ਬਹੁਤ ਦੀਵਾਲੀ ਦੀਆਂ ਵਧਾਈਆਂ ਹੋਣ ਐਂਡ ਇਹ ਦੀਵਾਲੀ ਤੁਹਾਡੇ ਲਈ ਸਾਰੇ ਤੁਹਾਡੇ ਘਰ ਪਰਿਵਾਰ ਲਈ ਐਂਡ ਫਰੈਂਡਸ ਲਈ ਖੁਸ਼ੀਆਂ ਲੈ ਕੇ ਆਵੇ ਤੇ ਤੁਸੀਂ ਸਦਾ ਇਸ ਤਰ੍ਹਾਂ ਹੱਸਦੇ ਮੁਸਕਰਾਉਂਦੇ ਆਪਣੀ ਦੀਵਾਲੀ ਸੈਲੀਬ੍ਰੇਟ ਕਰਦੇ ਰਹੋ ਐਂਡ ਹਜੇ ਮੈਂ ਹੁਣੇ ਮਾਰਨਿੰਗ ਦਾ ਟਾਈਮ ਹੈ ਤੇ ਮੈਂ ਹਜੇ ਥੋੜੀ ਦੇਰ ਪਹਿਲਾਂ ਹੀ ਉੱਠੀ ਹਾਂ ਐਂਡ ਮੈਂ ਸੋਚਿਆ ਮੈਂ ਪਹਿਲਾਂ ਸਭ ਤੋਂ ਸਵੀਟਸ ਵਗੈਰਾ ਜੋ ਵੀ ਬਣਾਉਣਾ ਅੱਜ ਖਾਣਾ ਨਾ ਉਹਦੀ ਤਿਆਰੀ ਕਰਨੀ ਸ਼ੁਰੂ ਕਰ ਲਵਾਂ ਸੋ ਆਈ ਵਾਸ ਗੋਇੰਗ ਟੂ ਸਟਾਰਟ ਵਿਦ ਮੇਕਿੰਗ ਬਰਫੀ ਐਂਡ ਇਟਸ ਅ ਕੁਇਕ ਐਂਡ ਈਜ਼ੀ ਰੈਸਿਪੀ ਸੋ ਮੈਂ ਬਣਾਉਣ ਲੱਗੀ ਸੀ ਸੋ ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਲਵਾਂ ਸੋ ਤੁਸੀਂ ਵੀ ਚਲੋ ਮੇਰੇ ਨਾਲ ਕਿਚਨ ਵਿੱਚ ਤੇ ਅਸੀਂ ਮਿਲ ਕੇ ਬਰਫੀ ਬਣਾਉਂਦੇ ਹਾਂ ਅੱਜ ਐਂਡ ਆਈ ਹੋਪ ਯੂ ਵਿਲ ਲਵ ਇਟ ਐਂਡ ਇਹ ਬਰਫੀ ਵੀ ਐਕਚੁਅਲੀ ਬਹੁਤ ਸਵਾਦ ਬਣਦੀ ਹੈ ਐਂਡ ਥੋੜੇ ਜਿਹੇ ਇੰਗਰੀਡੀਐਂਟਸ ਦੇ ਨਾਲ ਹੀ ਮਤਲਬ ਕਿ ਤੁਹਾਨੂੰ ਪਰਫੈਕਟ ਉਹੀ ਸਵਾਦ ਬਿਲਕੁਲ ਜੋ ਜਿੱਦਾਂ ਤੁਸੀਂ ਹਲਵਾਈ ਤੋਂ ਲੈ ਕੇ ਖਾਂਦੇ ਆ ਤੁਸੀਂ ਬਾਹਰੋਂ ਮਾਰਕੀਟ ਤੋਂ ਲੈ ਕੇ ਖਾਂਦੇ ਆ ਐਗਜ਼ੈਕਟਲੀ ਉਹੀ ਫਲੇਵਰ ਹੁੰਦਾ ਹੈ ਤੇ ਐਕਚੁਅਲੀ ਇਟਸ ਬੈਟਰ ਐਂਡ ਤੁਸੀਂ ਆਪਣੇ ਆਪ ਬਣਾਉਂਦੇ ਹੋ ਆਪਣੇ ਇੰਗਰੀਡੀਐਂਟਸ ਯੂਜ਼ ਕਰਕੇ ਸੋ ਤੁਹਾਨੂੰ ਇੱਕ ਤਸੱਲੀ ਵੀ ਹੁੰਦੀ ਹੈ ਕਿ ਇਹ ਬਿਲਕੁਲ ਪਿਓਰ ਆ ਐਂਡ ਕਲੀਨ ਆ ਐਂਡ ਚਲੋ ਸ਼ੂਗਰ ਤੇ ਅੱਜ ਕੱਲ ਦੀਵਾਲੀ ਵਾਲੇ ਦਿਨ ਤੇ ਸ਼ੂਗਰ ਤੁਹਾਨੂੰ ਖਾਣੀ ਹੀ ਪੈਣੀ ਹੈ ਥੋੜਾ ਬਹੁਤ ਇਹਨੂੰ ਮਿੱਠਾ ਕਰਨਾ ਹੀ ਪੈਣਾ ਸੋ ਕੁਛ ਤਾਂ ਤੁਸੀਂ ਲੈ ਕੇ ਹੀ ਆਉਂਦੇ ਹੋ ਬਾਹਰੋਂ ਵੀ ਸੋ ਤੁਸੀਂ ਘਰ ਬਣਾ ਸਕਦੇ ਹੋ ਦਿਸ ਇਜ਼ ਅ ਗੁੱਡ ਆਪਸ਼ਨ ਮੈਂ ਲਾਸਟ ਦੀਵਾਲੀ ਤੇ ਮੈਂ ਆਪਣੇ ਵਰਕ ਪਲੇਸ ਤੇ ਵੀ ਇਹ ਮੈਂ ਉਹਨਾਂ ਨਾਲ ਸ਼ੇਅਰ ਕੀਤੀ ਸੀ ਮੇਰੇ ਫਰੈਂਡਸ ਨਾ ਸਭ ਨੇ ਬਹੁਤ ਲਾਈਕ ਕੀਤੀ ਸੀ ਸੋ ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ ਐਂਡ ਅੱਜ ਮੇਰੇ ਕੋਲ ਚਾਂਸ ਵੀ ਹੈ ਤੇ ਦੀਵਾਲੀ ਦਾ ਦਿਨ ਵੀ ਹੈ ਵੈਸੇ ਵੀ ਮੈਂ ਤੇ ਬਣਾਣੀ ਸੀ ਤੇ ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਐਂਡ ਸੋ ਚਲੋ ਹੁਣ ਚੱਲੀਏ ਕਿਚਨ 'ਚ ਐਂਡ ਬਣਾਈਏ ਬਰਫੀ ਲੈਟਸ ਸੋ ਗਾਇਜ਼ ਹੁਣ ਮੈਂ ਕਿਚਨ ਵਿੱਚ ਆ ਗਈ ਹਾਂ ਤੇ ਹੁਣ ਚਲੋ ਸਟਾਰਟ ਕਰੀਏ ਆਪਣੀ ਬਰਫੀ ਬਣਾਉਣੀ ਤੇ ਇਹਦੇ ਲਈ ਮੈਂ ਪਹਿਲਾਂ ਯੂਜ਼ ਕਰ ਰਹੀ ਹਾਂ ਇੰਸਟੈਂਟ ਫੁੱਲ ਕਰੀਮ ਮਿਲਕ ਪਾਊਡਰ ਤੁਸੀਂ ਕਿਸੇ ਵੀ ਕਿਸਮ ਦਾ ਫੁੱਲ ਕਰੀਮ ਪਾਊਡਰ ਲੈ ਸਕਦੇ ਹੋ ਜ਼ਰੂਰੀ ਨਹੀਂ ਕਿ ਇਸੇ ਬ੍ਰਾਂਡ ਦਾ ਹੀ ਲੈਣਾ ਜਿਹੜਾ ਮਰਜ਼ੀ ਵਟਐਵਰ ਇਜ਼ ਅਵੇਲੇਬਲ ਜੋ ਵੀ ਤੁਹਾਡੇ ਕੋਲ ਅਵੇਲੇਬਲ ਹੈ ਉਹ ਕਰ ਲਿਓ ਐਂਡ ਦੀ ਅਦਰ ਥਿੰਗ ਇਜ਼ ਦਿਸ ਇਜ਼ ਕੰਡੈਂਸਡ ਮਿਲਕ ਸੋ ਇਹਦਾ ਮੈਂ ਪੂਰਾ ਇੱਕ ਇਹ ਵਾਲਾ ਪੈਨੇ ਇਹ ਵਾਲਾ ਤੁਸੀਂ ਕਰ ਲਓ ਅਗਰ ਤੁਹਾਡੇ ਕੋਈ ਨਹੀਂ ਅਵੇਲੇਬਲ ਹੈਗਾ ਵੈਸੇ ਤੇ ਅੱਜ ਕੱਲ ਮਿਲ ਜਾਂਦਾ ਸਾਰੇ ਪਾਸੇ ਮਿਲ ਜਾਂਦਾ ਹੈ ਬਟ ਜਸਟ ਇਨ ਕੇਸ ਜੇ ਨਹੀਂ ਹੋਵੇ ਫਿਰ ਤੁਸੀਂ 1 ਕੱਪ ਸ਼ੂਗਰ ਦੀ ਲੈ ਲੈਣਾ ਪਰ ਇਹ ਮੋਸਟਲੀ ਮਿਲ ਹੀ ਜਾਂਦਾ ਇਹਦੇ ਨਾਲ ਵੈਸੇ ਫਲੇਵਰ ਬਹੁਤ ਵਧੀਆ ਆਉਂਦਾ ਸੋ ਇਟਸ ਬੈਟਰ ਟੂ ਯੂਜ਼ ਦਿਸ ਇਫ ਯੂ ਕੈਨ ਫਾਈਂਡ ਇਟ ਟਰਾਈ ਟੂ ਯੂਜ਼ ਦਾ ਕੰਡੈਂਸਡ ਮਿਲਕ ਬਿਕੋਜ਼ ਇਹ ਸ਼ੂਗਰ ਦੀ ਰਿਪਲੇਸਮੈਂਟ ਹੁੰਦੀ ਹੈ ਐਂਡ ਸ਼ੂਗਰ ਪਾਉਣ ਦੀ ਫਿਰ ਲੋੜ ਨਹੀਂ ਪੈਂਦੀ ਇਹਦੇ ਨਾਲ ਸੋ ਇਹ ਹੋ ਗਿਆ ਮਿਲਕ ਪਾਊਡਰ ਐਂਡ ਦੈਨ ਕੰਡੈਂਸਡ ਮਿਲਕ ਐਂਡ ਆਫਟਰ ਦੈਟ ਵੀ ਆਲਸੋ ਨੀਡ ਥਿਕਨ ਕਰੀਮ ਨਹੀਂ ਵੀ ਅਵੇਲੇਬਲ ਤੁਸੀਂ ਮਲਾਈ ਜਾਂ ਕੁਝ ਵੀ ਚੀਜ਼ ਕੋਈ ਕਰੀਮ ਜਿਹੜੀ ਅਵੇਲੇਬਲ ਫਰੈਸ਼ ਕਰੀਮ ਲੈ ਲਓ ਫਰੈਸ਼ ਕਰੀਮ ਕਿਸੇ ਹਰੇਕ ਘਰ 'ਚ ਮਿਲ ਹੀ ਜਾਂਦੀ ਹੈ ਮੋਸਟਲੀ ਸੋ ਉਹ ਤੁਹਾਨੂੰ ਇਹ ਸਾਰੀ ਨਹੀਂ ਪਾਣੀ ਸੋ ਇਹ ਮਿਕਸਚਰ ਨੂੰ ਜਦੋਂ ਮਿਕਸ ਕਰਨਾ ਉਹਦੇ ਅਕੋਰਡਿੰਗ ਅਸੀਂ ਦੇਖਣਾ ਕਿ ਕਿੰਨੀ ਦੀ ਜ਼ਰੂਰਤ ਹੈ ਨਾ ਕਿ ਤੁਸੀਂ ਇਹਦੇ ਵਿੱਚ ਅੱਜ ਮੈਂ ਪਹਿਲਾਂ ਨਹੀਂ ਟਰਾਈ ਕੀਤਾ ਅੱਜ ਮੈਂ ਥੋੜਾ ਜਿਹਾ ਨਾ ਇਹਦੇ ਵਿੱਚ ਐਲਮੰਡ ਮਿਲਕ ਵੀ ਟਰਾਈ ਕਰੂੰਗੀ ਸੋ ਮੈਂ ਇਹਦਾ ਹਾਫ ਕੱਪ ਦੇ ਕਰੀਬ ਮੈਂ ਇਹ ਵੀ ਐਡ ਕਰੂੰਗੀ ਆਫਟਰ ਦਿਸ ਆਈ ਹੈਵ ਸਮ ਚਾਕਲੇਟ ਚਿਪਸ ਨਹੀਂ ਵੀ ਪਾਣਾ ਚਾਹੁੰਦੇ ਤਾਂ ਤੁਸੀਂ ਇਹ ਵਾਲਾ ਆਪਸ਼ਨ ਸਕਿਪ ਕਰ ਸਕਦੇ ਹੋ ਮੈਂ ਤੁਹਾਨੂੰ ਨਾਲ ਦਿਖਾਈ ਜਾਂਦੀ ਹਾਂ ਕਿ ਕਿੱਦਾਂ ਕਰੇ ਬਣਾਉਣ ਵਾਸਤੇ ਨਾ ਸਭ ਤੋਂ ਪਹਿਲਾਂ ਸਾਨੂੰ ਚਾਹੀਦਾ ਇੱਕ ਗਲਾਸ ਬਾਉਲ ਤੁਸੀਂ ਕੋਈ ਵੀ ਤਰ੍ਹਾਂ ਦਾ ਗਲਾਸ ਦਾ ਕੰਟੇਨਰ ਜਿਹੜਾ ਮਾਈਕ੍ਰੋਵੇਵ 'ਚ ਰੱਖ ਸਕਦੇ ਹੋ ਤੁਸੀਂ ਉਹ ਲੈ ਲੈਣਾ ਹੈ ਸੋ ਇੱਕ ਵੱਡਾ ਕੰਟੇਨਰ ਥੋੜਾ ਲੈ ਲਓ ਐਂਡ ਦੈਨ ਇੱਕ ਮੇਜਰਿੰਗ ਕੱਪ ਜਿਹੜੀ ਥਿਕਨ ਕਰੀਮ ਵਗੈਰਾ ਤੇ ਮੇਜਰ ਕਰਨ ਦੀ ਲੋੜ ਨਹੀਂ ਪੈਂਦੀ ਐਂਡ ਕੰਡੈਂਸਡ ਮਿਲਕ ਵੀ ਇੱਥੇ ਮੈਂ ਕਹਿ ਰਹੀ ਉਹ ਪੂਰਾ ਪਾ ਦੇਣਾ ਗਾਇਸ ਸੋ ਮੈਂ ਹੈ ਨਾ ਹੁਣ ਸਾਰੇ ਇੰਗਰੀਡੀਐਂਟਸ ਮਿਕਸ ਕਰ ਦਿੱਤੇ ਜਦੋਂ ਤੁਸੀਂ ਪਹਿਲਾਂ ਮਿਲਕ ਪਾਊਡਰ ਪਾਉਂਦੇ ਆ ਨਾ ਸੋ ਸਟ੍ਰੇਟ ਅਵੇ ਤੁਸੀਂ ਨਾਲ ਹੀ ਉਹਦੇ ਐਲਮੰਡ ਮਿਲਕ ਵੀ ਨਾਲ ਹੀ ਐਡ ਕਰ ਸਕਦੇ ਹੋ ਮੈਂ ਥੋੜਾ ਬਾਅਦ ਚ ਐਡ ਕੀਤਾ ਤੁਸੀਂ ਪਹਿਲਾਂ ਨਾਲ ਹੀ ਕਰ ਲਿਓ ਪਹਿਲਾਂ ਡਰਾਈ ਇੰਗਰੀਡੀਐਂਟਸ ਐਂਡ ਦੈਨ ਆਫਟਰ ਦੈਟ ਤੁਸੀਂ ਵੈਟ ਇੰਗਰੀਡੀਐਂਟਸ ਪਾਇਓ ਸੋ ਪਹਿਲਾਂ ਮਿਲਕ ਪਾਊਡਰ ਸੋ ਫਰਸਟ ਯੂ ਕੈਨ ਐਡ ਮਿਲਕ ਪਾਊਡਰ ਐਂਡ ਦੈਨ ਐਲਮੰਡ ਮਿਲਕ ਐਂਡ ਉਸ ਤੋਂ ਬਾਅਦ ਫਿਰ ਤੁਸੀਂ ਥਿਕਨ ਕਰੀਮ ਤੇ ਕੰਡੈਂਸਡ ਮਿਲਕ ਪਾ ਕੇ ਇਹਨੂੰ ਬਸ ਇਸ ਤਰ੍ਹਾਂ ਮਿਕਸ ਕਰ ਲੈਣਾ ਤੇ ਹੁਣ ਇਹਨੂੰ ਇਸ ਤਰ੍ਹਾਂ ਹੋ ਗਿਆ ਮਿਕਸ ਹੋ ਗਿਆ ਥੋੜਾ ਜਿਹਾ ਮਿਕਸ ਕਰਨਾ ਕਿਉਂਕਿ ਮਾਈਕ੍ਰੋਵੇਵ ਦੇ ਵਿੱਚ ਰੱਖਣਾ ਫਿਰ ਅਸੀਂ ਬਾਰ-ਬਾਰ ਫੇਰ ਮਿਕਸ ਕਰਨਾ ਸੋ ਇੱਕ ਵਾਰੀ ਥੋੜਾ ਜਿਹਾ ਮਿਕਸ ਕਰਕੇ ਇਹਨੂੰ ਹੁਣ ਅਸੀਂ ਮਾਈਕ੍ਰੋਵੇਵ 'ਚ ਮੈਂ ਰੱਖਣ ਲੱਗੀ ਆ ਐਂਡ ਇਹਨੂੰ ਫਿਰ ਥੋੜੀ ਦੇਰ ਬਾਅਦ ਇਹਨੂੰ ਹਿਲਾਈ ਜਾਣਾ ਹੈ ਕਿਉਂਕਿ ਜਿੱਦਾਂ ਹੁਣ ਅਸੀਂ ਉਹਦੇ ਵਿੱਚ ਪੈਨ ਦੇ ਵਿੱਚ ਵੀ ਬਣਾਉਂਦੇ ਹਾਂ ਸਾਨੂੰ ਬਾਰ-ਬਾਰ ਹਿਲਾਉਣਾ ਪੈਂਦਾ ਨਾ ਅਦਰਵਾਈਜ਼ ਲੱਗ ਜਾਂਦਾ ਇਹਦੇ ਵਿੱਚ ਵੀ ਤੁਹਾਨੂੰ ਬਾਰ-ਬਾਰ ਹਿਲਾਉਣਾ ਪੈਂਦਾ ਹੈ 2-2 ਮਿੰਟ ਬਾਅਦ ਨਾ ਤੁਹਾਨੂੰ ਕੱਢ ਕੇ ਇਹਨੂੰ ਬਾਰ-ਬਾਰ ਮਿਕਸ ਕਰਕੇ ਫਿਰ ਵਿੱਚ ਰੱਖਣਾ ਹੈ ਤੇ 7-8 ਮਿੰਟ ਦੇ ਵਿੱਚ ਇਹ ਤੁਹਾਡੀ ਮਿਠਾਈ ਬਣ ਜਾਣੀ ਫਿਰ
ਹੁਣ ਗਾਇਸ ਇਹ ਸਾਡੀ ਬਰਫੀ ਨਾ ਆਲਮੋਸਟ ਡਨ ਆ ਐਂਡ ਹੁਣ ਇਹਨੂੰ ਨਾ ਮੈਂ ਹੁਣ ਸੈਪਰੇਟਲੀ ਇੱਕ ਪਲੇਟ ਦੇ ਵਿੱਚ ਪਾ ਕੇ ਮੈਂ ਹਾਫ ਆਫ ਦਾ ਮਿਕਸਚਰ ਵਿਲ ਗੋ ਇਨਟੂ ਅਨਦਰ ਪਲੇਟ। तो गाइस ਹੁਣ ਇਹ ਜਿਹੜੀ ਬਰਫੀ ਦਾ ਮਿਕਸਚਰ ਆ ਨਾ ਇਹਨੂੰ ਹੁਣ ਮੈਂ ਇਸ ਟ੍ਰੇ ਦੇ ਵਿੱਚ ਇਹਦੇ ਵਿੱਚ ਇੱਕ ਪੇਪਰ ਲਗਾ ਲਿਆ ਹੈ। ਹੁਣ ਇਹ ਵਾਲੀ ਅਸੀਂ ਸਾਰੀ ਬਰਫੀ ਇਹਦੇ ਵਿੱਚ ਪਾ ਦੇਵਾਂਗੇ। ਸੋ ਇਹ ਬਰਫੀ ਬਹੁਤ ਯਮੀ ਬਣਦੀ ਹੈ ਤੇ ਤੁਸੀਂ ਵੀ ਇਹ ਜ਼ਰੂਰ ਟਰਾਈ ਕਰਕੇ ਦੇਖਿਓ ਕਿਉਂਕਿ ਕਈ ਲੋਕਾਂ ਨੂੰ ਲੱਗਦਾ ਹੈ ਕਿ ਮਾਈਕ੍ਰੋਵੇਵ ਦੇ ਵਿੱਚ ਚੀਜ਼ ਚੰਗੀ ਨਹੀਂ ਬਣਦੀ ਬਟ ਇਹ ਬਹੁਤ ਯਮੀ ਬਣਦੀ। ਤੁਸੀਂ ਜ਼ਰੂਰ ਟਰਾਈ ਕਰਿਓ ਇੱਕ ਵਾਰੀ ਤੇ ਐਂਡ ਮੈਨੂੰ ਦੱਸਿਓ ਕਿ ਕਿੱਦਾਂ ਦੀ ਬਣੀ ਐਂਡ ਤੇ ਜੇ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਇੱਕ ਲਾਈਕ ਦੇ ਦਿਓ ਐਂਡ ਪਲੱਸ ਪਲੀਜ਼ ਸਬਸਕ੍ਰਾਈਬ ਮਾਈ ਚੈਨਲ ਇਫ ਯੂ ਹੈਵਨਟ ਡਨ ਯੈਟ ਸੋ ਐਂਡ ਗਿਵ ਮੀ ਐਨੀ ਫੀਡਬੈਕ ਇਫ ਯੂ ਥਿੰਕ ਆਈ ਕੈਨ ਮੇਕ ਇਟ ਬੈਟਰ। ਮੈਂ ਹੁਣ ਤੁਹਾਨੂੰ ਮਿਲੂੰਗੀ ਆਪਣੇ ਨੈਕਸਟ ਵੀਡੀਓ ਦੇ ਵਿੱਚ ਤੇ ਹੁਣ ਲਈ ਬਸ ਇੰਨਾ ਹੀ। ਕਿ ਦੈਨ ਬਾਏ।